दोस्तों, बाबा दीप सिंह इंस्टीट्यूट चैनल वालों तुहाडा स्वागत है। अज मैं तुहानू 22 जून नू PSW बारे दसन चलिया हैगा। PSW तो भाव हैगा यह कोई बीमारी नहीं, यह बेसिकली ऑक्यूपेशन है, परसनल सपोर्ट वर्कर। परसनल सपोर्ट वर्कर मीनस एक तरह का अटेंडेंट। बहुत ही डिवेलपिंग कंट्री विच ते डिवेलप कंट्रिया विच जिथे भी नैनी या होम सपोर्ट वर्कर जा रहा है, उन्हां विच ओ जिहड़ा कोर्स करके जा रहा है फिलीपींस, मैक्सीको ते होरना देशां तो, ता कई वारी कई सरकारां यह महसूस करदियां हन कि ओ जिहड़ा व्हाटसोएवर एक्सपीरियंस भी गेन कीती उसने ते एजुकेशन भी गेन कीती कंसर्न फॉरन वर्कर ने, क्यों ना उदे लई कोई होर भी पढ़ाई रखी जाए जिस दे सारे ओ अंगूर उच्चे कर देंदे हन। हुण तुसी सोचोगे अंगूर उच्चे करन दा की भाव है, जिवें आस्ट्रेलिया ने 2009 दे विच 5.5 बैंड रखे सन ते अज कुछ पेशियां वास्ते 8 बैंड करते हन PR लई, तां पहला अंगूर दिखा के नेड़ियों बंदे फॉरनर वर्कर बुला ले, तो फिर हौली हौली जदों उन्हां दी खाना पूर्ति या उन्हां दी लोड पूरी हो गई तो अंगूर उच्चे करने शुरू करते। कि कहने का भाव है कि जिथे पंजाबी या मैक्सीकन फिलीपन ना पहुँच सके या घट पहुँचे या क्रीम ही पहुँचन वो उच्चे कर देंदे हन, जिवें 8 बैंड कर देंदे हन। इस तरह ही हुण पिछे जे 9 जून नूं स्टडी जिहड़े जा रहे सन स्टडी वीज़ा ते, उन्हां बच्चियां लई 6 ईच हर मड्यूल चो कर दिता है जो पहला नहीं सी। तो इस तो साफ सिद्ध होंदा हैगा कि आने वाले टाइम दे विच भी मैं प्रडिक्शन करदा हाँ कि हाले तक तो नैनी दे विच कोई बदलाव नहीं आया, पर अगर इस तरह ही नैनी दे अनट्रेंड बच्चे कितों सर्टिफिकेट लैके ते बगैर एक्सपीरियंस दे सर्टिफिकेट लैके इवें जांदे रहे ते उन्हां कोल स्किल ना हासिल होई ते इंटरव्यूआं च भी मल मार के निकलते रहे, तो नैचुरली जिवें इत्थे कोई इंडिया विच MBBS दी पहला पेड सीट दे पैसे दे दिंदा सी जदों नीट नहीं सी, ते पेड सीट दे पैसे दे के वह डॉक्टर भी बन जांदा सी ते पैसे दे के वह प्रैक्टिस भी करना शुरू कर दिंदा सी, तो बिल्कुल उवें ही वह उसनों इल कुकड़ डॉक्टरी का पता नहीं होंदा सी। तो केयर गिवर नैनीज बहुत सारे देशों तो स्किल लैके नहीं आ रही, तो कुछ देशों ने परसनल सपोर्ट वर्कर का अगे प्रोग्राम शुरू किया होया है कि भी ये बच्चे होर भी अगे पढ़न, साढ़े लैवल तक पढ़न, साढ़े तक आन। तो PSW आने वाले टाइम कनेडा च भी हो सकता है, मेरी प्रडिक्शन है कि बच्चे जिस तरह संजीदा नहीं हैं तो नैचुरली उन्होंने उत्थे जा के भी कम दे नाल या कम तो बाद 2 साल बाद हो सकता है कि परसनल सपोर्ट वर्कर भी करना पे, क्योंकि कारण की है कि ज्यों ज्यों इत्थों अनाड़ी बंदे उधर चढ़नगे उत्थों दी सरकारां नूं ये होएगा कि साडे बच्चियां ते बजुर्गां ते डिसेबल्ड नूं ते पेशेंट केयर नूं सामण च असमर्थन पर अंदर आ गए हन, तो इन्हां वास्ते कोई मापदंड उच्चा रख्या जाए ताकि इन्हां नूं PR मिलण विच थोड़ी जी औख लगे, तो जदों थोड़ी जी औख लगेगी तो नैचुरली ये पढ़नगे तो उहदे चों चंगे अंक लैणगे तो स्किल हासिल करनगे तो ना ही कोई बलंडर क्रिएट करनगे। तो जिवें PSW आस्ट्रेलिया ने किया है, जिवें कि PSW परसनल सपोर्ट वर्कर आयरलैंड विच है, जर्मनी च है, इस तरह ही मैनू लगता है कि जिस तरह का रुझान है कि साडा पंजाबी बच्चा पढ़ना नहीं चाहता तो कितने कनेडा भी PSW लॉन्च ना कर दे, हालांकि उदे कॉलेजों में PSW का बकायदा कोर्स है। तो इस कारण मैं अपने बच्चों को सुचेत करना चाहता हाँ अपने भी बारे बच्चों भी कि बच्चो कम सीख के जाओ और पूरे ट्रेंड हो के जाओ, तुसी जस्ट फॉर ग्रांटिड ना लो चीज़ा। तो बहुत छोटे बचपन दे विच बचपन च मैं एक अपने घर पिता जी वालों तस्वीर लगी देखदा सी जिदे विच घोड़े, जंगली घोड़े
ਕੰਬੋਡੀਆ ਦੇ ਖੇਤਾਂ ਵਿੱਚ ਭੱਜ ਰਹੇ ਹਨ, ਗ੍ਰੀਨ ਪਾਸਚਰ ਹਨ, ਅਤੇ ਉਹਦੇ ਉੱਪਰ ਲਿਖਿਆ ਸੀ ਕਿ ਬੜੇ ਸੋਹਣੇ ਸ਼ਬਦ ਲਿਖੇ ਸਨ ਕਿ ਆਈ ਜਸਟ ਨੋਟ ਰਿਗਾਰਡ ਮਾਈ ਫਰੀਡਮ ਫੋਰ ਗ੍ਰਾਂਟਿਡ, ਕਿ ਮੈਂ ਆਪਣੀ ਜਿਹੜੀ ਆਜ਼ਾਦੀ ਹੈ ਉਸਨੂੰ ਆਪਣਾ ਜਨਮ ਸਿੱਧ ਅਧਿਕਾਰ ਨਹੀਂ ਸਮਝਦਾ। ਫਿਰ ਮੈਂ ਆਪਣੇ ਪਿਤਾ ਜੀ ਤੋਂ ਪੁੱਛਿਆ ਕਿ ਇਹਦਾ ਕੀ ਮਤਲਬ ਹੈ, ਕਿ ਜੋ ਲੋਕ ਇਹ ਸੋਚਦੇ ਹਨ ਕਿ ਉਹਨਾਂ ਦਾ ਜਨਮ ਸਿੱਧ ਅਧਿਕਾਰ ਹੈ ਕੋਈ ਆਜ਼ਾਦੀ, ਤਾਂ ਉਹ ਜਲਦੀ ਹੀ ਛੀਨ ਲਈ ਜਾਂਦੀ ਹੈਗੀ, ਕਿਉਂਕਿ ਜਿਹੜੇ ਲੋਕ ਕੰਫਰਟ ਜ਼ੋਨ ਦੇ ਵਿੱਚ ਲੱਤਾਂ ਚੌੜੀਆਂ ਕਰਕੇ ਏਸੀ ਨੀਚੇ ਬੈਠ ਜਾਂਦੇ ਹਨ, ਵਟਸਐਪ ਕਰਦੇ ਹਨ ਕਿ ਸਾਡੇ 'ਤੇ ਕਿਹੜੀ ਵਿਪਤਾ ਆਏਗੀ, ਤਾਂ ਉਹ ਵਿਪਤਾਵਾਂ ਅਸਲ ਵਿੱਚ ਆਉਂਦੀਆਂ ਹਨ। ਸਿਰਕੇ ਤਿਆਰ ਬਰ ਤਿਆਰ ਰਹਿਣਾ ਚਾਹੀਦਾ ਹੈ ਨੈਣੀ ਦੇ ਬੱਚਿਆਂ ਨੂੰ ਕਿ ਉਹ ਆਪਣੀਆਂ ਸਕਿੱਲਸ ਨੂੰ ਇੰਡੀਆ 'ਚੋਂ ਇੰਨੀਆਂ ਸ਼ਾਰਪ ਕਰ ਲੈਣ ਕਿ ਉਹਨਾਂ ਨੂੰ ਅੱਗੇ ਕੋਈ ਵੀ ਸਰਕਾਰ ਅਗਰ ਕੋਈ ਕੋਰਸ ਕਰਨ ਨੂੰ 10 ਸਾਲ ਜਾਂ 20 ਸਾਲ ਬਾਅਦ ਕਹਿੰਦੀ ਹੈ ਤਾਂ ਉਹਦੇ ਉੱਤੇ ਉਹ ਖਰੇ ਉਤਰਨ। ਇਸ ਤਰ੍ਹਾਂ ਨਹੀਂ ਕਿ ਜਿਵੇਂ ਕਿ ਅੱਜ 5.5 ਬੈਂਡ ਵਾਲਾ ਵਿਅਕਤੀ ਆਮ ਤੌਰ 'ਤੇ ਨੈਨੀ ਬਣ ਕੇ ਚਲਾ ਜਾਂਦਾ ਹੈਗਾ ਕੈਨੇਡਾ, ਅਤੇ ਕਿਤੇ ਗੌਰਮੈਂਟ ਨੂੰ ਅਗਰ ਅੰਦੇਸ਼ਾ ਹੋਇਆ ਕਿ ਇਹਨਾਂ ਦੀ ਇੰਗਲਿਸ਼ ਵੀ ਬਹੁਤ ਪੂਅਰ ਹੈ, ਤਾਂ ਕਿਤੇ ਉਹ 7 ਬੈਂਡ ਨਾ ਕਰ ਦੇਣ। ਹਜੇ ਸਟੱਡੀ ਦੇ ਵਿੱਚ 6 ਬੈਂਡ ਕੀਤੇ ਹਨ, ਅਤੇ ਜਨਰਲ ਜਿਹੜੀ ਬੈਂਡ ਆਪਾਂ ਨੇ ਕਲੀਅਰ ਕਰਨਾ ਹੁੰਦਾ ਉਹ 5.5 ਬੈਂਡ ਹੀ ਹਨ ਜਿਹੜੇ ਕਿ ਨੈਨੀ, ਜਿਸ ਕਰਕੇ ਇੱਧਰ ਦਾ ਰਸਤਾ ਬਹੁਤ ਸੁਖਾਲਾ ਹੈ। ਅਤੇ ਇਸ ਕਰਕੇ ਬੱਚਿਓ ਸੁਚੇਤ ਰਹੋ, ਕੁਆਲਿਟੀ ਦਿਓ ਕੈਨੇਡਾ ਨੂੰ। ਅਗਰ ਤੁਸੀਂ ਕੁਆਲਿਟੀ ਨਹੀਂ ਦਿਓਗੇ ਤਾਂ ਪੰਜਾਬੀਆਂ ਬਾਰੇ ਮਸ਼ਹੂਰ ਹੋ ਜਾਏਗਾ ਕਿ ਇਹ ਅਨਾੜੀ ਹਨ, ਤਾਂ ਪੰਜਾਬੀਆਂ ਬਾਰੇ ਇਹੋ ਜਿਹੀ ਪ੍ਰਚਲਿਤ ਚੀਜ਼ਾਂ ਨਾ ਪੂਰੀ ਕਰੋ ਜੋ ਕਿ ਸਾਰੇ ਫੋਰਨ ਵਰਕਰਾਂ ਨੂੰ ਭੁਗਤਣੀ ਪੈ ਸਕਦੀ ਹੈ। ਪੂਰੀ ਟ੍ਰੇਨਿੰਗ ਲਓ, ਪੂਰੀਆਂ ਕਲਾਸਾਂ ਲਾਓ, ਹਰ ਮੋਡਿਊਲ ਸਵਿਮਿੰਗ ਪੈਟਸ ਦੇਖੋ। ਮੈਂ ਆਪਣੀ ਰਾਤ ਦੀ ਨੀਂਦਾਂ ਖਰਾਬ ਕਰਕੇ ਮੈਂ ਹਰ ਪੱਖੋਂ ਸੋਚਦਾ ਹਾਂ, ਹਰ ਜਿਹੜੀ ਇੰਟਰਵਿਊ 'ਤੇ ਬੱਚਾ ਕਿ ਜਾਂਦਾ ਹੈ ਸਾਡਾ ਹੈ ਪਰਾਇਆ ਹੈ ਉਸ 'ਤੇ ਪੁੱਛਦਾ ਕੀ ਕੁਸ਼ਚਨ ਪੁੱਛੇ ਜਾ ਰਹੇ ਹਨ ਅਤੇ ਵੈਸੀ ਦਾ ਰੁੱਖ ਕਿੱਧਰ ਹੈ। ਜਦੋਂ ਕੋਈ ਡੋਗਸ ਬਾਰੇ ਪੈਟਸ ਬਾਰੇ ਪੁੱਛਦੇ ਹਨ, ਜਦੋਂ ਸਵਿਮਿੰਗ ਬਾਰੇ ਪੁੱਛਦੇ ਹਨ, ਜਦੋਂ ਜਿਹੜੀ ਜਿਹੜੀ ਬਿਮਾਰੀਆਂ ਬਾਰੇ ਪੁੱਛਦੇ ਹਨ, ਉਹ ਮੈਂ ਤੁਹਾਨੂੰ ਜਦੋਂ ਜਦੋਂ ਟਾਈਮ ਹੁੰਦਾ ਮੈਂ ਉਹਨਾਂ ਬਾਰੇ ਦੱਸਦਾ ਹਾਂ। ਪਰ ਮੈਂ ਇਹ ਧਿਆਨ ਨਾਲ ਦੇਖਿਆ ਕਿ ਜਦੋਂ ਮੈਂ ਕੋਈ ਜੋਬ ਦੇ ਬਾਰੇ ਗੱਲ ਕਰਦਾ ਹਾਂ ਤਾਂ ਉਹਦੀਆਂ ਲਾਈਕਸ ਅਤੇ ਉਹਦੇ ਵਿਊਜ਼ ਵੱਧਦੇ ਹਨ, ਪਰ ਜਦੋਂ ਮੈਂ ਲੈਕਚਰ ਦਿੰਦਾ ਹਾਂ ਤਾਂ ਉਸਨੂੰ ਬੱਚੇ ਨਜ਼ਰ ਅੰਦਾਜ਼ ਕਰ ਦਿੰਦੇ ਹਨ। ਬੱਚਿਓ, ਮੈਂ ਪੂਰੀ ਦੁਨੀਆ ਵਿੱਚ ਫਰੀ ਆਫ ਕੋਸਟ ਉਹ ਟੋਪਿਕ ਦੇ ਰਿਹਾ ਹਾਂ, ਤਾਂ ਨੈਚੁਰਲੀ ਉਹਦੀ ਕਦਰ ਕਰੋ। ਨਹੀਂ ਤਾਂ ਬੱਚੇ ਜ਼ਿਆਦਾ ਕਦਰ ਇਹ ਨਹੀਂ ਕਰਦੇ ਕਿ ਸਰ ਤਾਂ ਅਵੇਲੇਬਲ ਹਨ 24x7, ਇਹ ਚੀਜ਼ਾਂ ਤਾਂ ਪਈਆਂ ਹਨ ਨੈੱਟ 'ਤੇ, ਅਤੇ ਉਹੀ ਅਗਰ ਪਈਆਂ ਹਨ ਤਾਂ ਤੁਸੀਂ ਕਿਉਂ ਨਹੀਂ ਕਰ ਦਿੱਤੀਆਂ, ਤੁਸੀਂ ਕਿਉਂ ਨਹੀਂ ਆਡੀਓ ਬਣਾ ਦਿੱਤੀਆਂ। ਇੱਕ ਉਪਰਾਲਾ ਚਾਹੀਦਾ, ਇੱਕ ਜਨੂੰਨ ਚਾਹੀਦਾ ਹੈਗਾ ਕੰਮ ਕਰਨ ਨੂੰ। ਆਪਣੇ ਪ੍ਰੋਫੈਸ਼ਨ ਨੂੰ ਜਨੂੰਨ ਦੇ ਰੂਪ 'ਚ ਲਓ, ਇੱਕ ਹੋਬੀ ਦੇ ਰੂਪ ਵਿੱਚ ਲਓ, ਉਹਦੇ 'ਚ ਕੋਈ ਕਮੀਆਂ ਨਾ ਹੋਣ। ਗਾਰਡਨਿੰਗ ਵੀ ਸਿੱਖੋ, ਸਵਿਮਿੰਗ ਵੀ ਸਿੱਖੋ, ਕਿਹੜੇ ਕਿਹੜੇ ਪੈਟਸ ਹੈ ਉਹ ਡੇਂਜਰਸ ਹੈ ਉਹਨਾਂ ਦੇ ਬਾਰੇ, ਉਹਨਾਂ ਦੀ ਵੈਕਸੀਨਸ ਬਾਰੇ ਤੁਹਾਨੂੰ ਜਾਣਨਾ ਜ਼ਰੂਰੀ ਹੈ। ਕਿਹੜੇ ਕਿਹੜੇ ਅਨਾਜ ਹੈ ਜਿਹੜੇ ਉੱਥੇ ਖਾਏ ਜਾਂਦੇ ਹੈਗੇ, ਕਿਹੜੇ ਕਿਹੜੀਆਂ ਡਰਿੰਕਸ ਹੈ ਉਹ ਬਣਾਈਆਂ ਜਾਂਦੀਆਂ ਹੈਗੀਆਂ, ਕਿਹੜੀਆਂ ਟ੍ਰੈਡੀਸ਼ਨ ਹੈ ਜਿਹੜੀਆਂ ਉੱਥੇ ਮਨਾਈਆਂ ਜਾਂਦੀਆਂ, ਕਿਹੜੀ ਕਿਹੜੀ ਗ੍ਰੀਟਿੰਗਸ ਹੈ ਜਿਹੜੀਆਂ ਕਿ ਗ੍ਰੀਟ ਕੀਤੀਆਂ ਜਾਂਦੀਆਂ, ਕਿਹੜੀ ਕਿਹੜੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਉੱਥੇ ਕੈਨੇਡਾ ਵਿੱਚ ਫੋਰਬਿਡਨ ਹੈ, ਅਤੇ ਉਹ ਆਪਾਂ ਨੂੰ ਪਤਾ ਹੋਣੀਆਂ ਚਾਹੀਦੀਆਂ, ਤਾਂ ਕਿ ਅਸੀਂ ਇੱਥੋਂ ਹੀ ਸੁਧਾਰ ਕਰਕੇ ਚੱਲੀਏ ਅਤੇ ਉਹਨਾਂ ਦੇ ਐਟੀਕੇਟਸ, ਉਹਨਾਂ ਦੇ ਲਾਈਫ ਸਟਾਈਲ ਮੁਤਾਬਕ ਪੇਸ ਅਤੇ ਸਪੀਡ 'ਤੇ ਬਣੇ ਰਹੀਏ। ਅਗਰ ਆਪਾਂ ਉਹਨਾਂ ਦੀ ਸਪੀਡ 'ਤੇ ਨਹੀਂ ਬਣੇ ਰਹਾਂਗੇ ਤਾਂ ਨੈਚੁਰਲੀ ਆਪਣੇ ਹੱਥੋਂ ਮੌਕੇ ਖੁੰਝਦੇ ਰਹਿਣਗੇ, ਅਤੇ ਫਿਲੀਪੀਨ ਅਤੇ ਮੈਕਸੀਕਨ ਅੱਗੇ ਹੀ ਸਾਡੇ ਤੋਂ ਅੱਗੇ ਹਨ, ਤਾਂ ਉਹ ਓਲੰਪਿਕ ਵਿੱਚ ਜਿੱਤਦੇ ਹਨ, ਉਹ ਏਸ਼ੀਅਨ ਗੇਮਸ ਵਿੱਚ ਵੀ ਜਿੱਤਦੇ ਹਨ, ਅਤੇ ਨੈਣੀ ਦੀ ਦੌੜ ਵਿੱਚ ਵੀ ਸਭ ਤੋਂ ਅੱਗੇ ਲੰਘ ਜਾਣਗੇ। ਧੰਨਵਾਦ ਦੋਸਤੋ, ਅਗਰ ਚੰਗਾ ਲੱਗਿਆ ਤਾਂ ਲਾਈਕ ਠੋਕ ਦੇਣਾ, ਸਬਸਕ੍ਰਾਈਬ ਕਰ ਦੇਣਾ ਔਰ ਸ਼ੇਅਰ ਕਰਨਾ ਵੱਧ ਤੋਂ ਵੱਧ। ਮੇਰੀ ਫੀਸ ਇਹੀ ਹੈ ਕਿ ਤੁਸੀਂ ਨਰਸਾਂ ਦੇ ਗਰੁੱਪ ਦੇ ਵਿੱਚ, ਫਾਰਮਾਸਿਸਟ ਦੇ ਗਰੁੱਪ 'ਚ, OT ਟੈਕਨੀਸ਼ੀਅਨ, ਰੇਡੀਓਗ੍ਰਾਫਰ, ਫਿਜ਼ੀਓਥੈਰਾਪਿਸਟ, ਆਪਟੋਮੀਟਰੀ, ਅਰਲੀ ਚਾਈਲਡਹੁੱਡ ਐਜੂਕੇਸ਼ਨ, NTT, ਟੀਚਰਾਂ ਦੇ ਗਰੁੱਪ ਵਿੱਚ, BEd ਦੇ ਗਰੁੱਪ ਦੇ ਵਿੱਚ, ਇਹ ਵੱਧ ਤੋਂ ਵੱਧ ਚੀਜ਼ਾਂ ਫੈਲਾਓ ਤਾਂ ਕਿ ਹਰੇਕ ਬੱਚੇ ਨੂੰ, ਭਾਰਤੀ ਨੂੰ ਜਿਹੜਾ ਕਿ ਪੰਜਾਬੀ, ਹਿੰਦੀ, ਇੰਗਲਿਸ਼ ਜਾਣਦਾ, ਉਹਦਾ ਫਾਇਦਾ ਹੋ ਸਕੇ। ਕਿਉਂਕਿ ਮੇਰੀ ਜਿਹੜੀ ਵੀ ਕ੍ਰੀਏਸ਼ਨ ਹੈ ਉਹ ਮੇਰੇ ਲਈ ਨਹੀਂ ਹੈ, ਮੈਂ ਤੁਹਾਡੇ ਲਈ ਕੀਤੀ ਹੈ, ਤਾਂ ਇਨਵੈਂਸ਼ਨ ਕਰਨ ਵਾਲਾ ਜਿਹੜਾ ਹੁੰਦਾ, ਅਵਿਸ਼ਕਾਰ ਕਰਨ ਵਾਲਾ, ਉਸਨੂੰ ਉਸ ਚੀਜ਼ ਦਾ ਜਨੂੰਨ ਹੁੰਦਾ, ਉਹ ਤਾਂ ਲੋਕਾਂ 'ਚ ਫੈਲਾਉਣਾ ਚਾਹੁੰਦਾ।
ਅਗਰ ਮੇਰੇ ਮਨ ਵਿੱਚ ਕੋਈ ਚੀਜ਼ ਆਉਂਦੀ ਹੈ ਤਾਂ ਮੈਂ ਚਾਹੁੰਦਾ ਕਿ ਸਾਡੇ ਬੱਚੇ ਚਾਹੇ ਮੇਰੇ ਇੰਸਟੀਚਿਊਟ ਦੇ ਚਾਹੇ ਬਾਹਰਲੇ ਕਿਸੇ ਵੀ ਪੱਖੋਂ ਇੰਟਰਵਿਊ ਦੇ ਵਿੱਚ ਮਹਿਰੂਮ ਨਾ ਰਹਿ ਜਾਣ, ਕਿਸੇ ਗੱਲ ਪੁੱਛਣ ਦੇ ਉੱਪਰ ਉਹ ਇਹ ਨਾ ਕਹਿਣ ਕਿ ਇਹ ਚੀਜ਼ ਦੇ ਬਾਰੇ ਤਾਂ ਪਤਾ ਨਹੀਂ ਸੀ, ਇਹ ਤਾਂ ਸਰ ਨੇ ਜਾਂ ਸਰ ਦੇ ਲਗਾਏ ਹੋਏ ਡਾਕਟਰ ਜਿਹੜੇ ਟੀਮ ਹੈ ਉਹਨਾਂ ਨੇ ਕਿਵੇਂ ਨਹੀਂ ਦੱਸਿਆ ਸਾਨੂੰ, ਇਹ ਕਿਵੇਂ ਰਹਿ ਗਿਆ, ਤਾਂ ਸਾਡੇ ਲਈ ਡੁੱਬ ਮਰਨ ਦੀ ਗੱਲ ਹੋਏਗੀ। ਤਾਂ ਅਸੀਂ ਤੁਹਾਨੂੰ ਅਭਿਮਨਿਊ ਨਹੀਂ ਬਣਾਉਣਾ ਚਾਹੁੰਦੇ, ਅਸੀਂ ਤੁਹਾਨੂੰ ਅਰਜੁਨ ਬਣਾਉਣਾ ਚਾਹੁੰਦੇ ਹੋ ਜੋ ਚਿੜੀ ਦੀ ਅੱਖ ਦੇਖੇ, ਨਾ ਕਿ ਦਰਖਤ ਦੇਖੇ, ਨਾ ਪੱਤੇ ਦੇਖੇ, ਨਾ ਚਿੜੀ ਦੇਖੇ, ਸਿੱਧੀ ਚਿੜੀ ਦੀ ਅੱਖ। ਤੁਹਾਡਾ ਫੋਕਸ ਸਿੱਧਾ ਇੰਟਰਵਿਊ ਕਲੀਅਰ 'ਤੇ ਹੋਣਾ ਚਾਹੀਦਾ, ਉਸ ਤੋਂ ਬਾਅਦ ਤੁਸੀਂ ਉੱਥੇ ਉਹਦੀ ਲਾਈਫ ਸਟਾਈਲ ਦੀ ਜਿਹੜੀ ਜ਼ਿੰਦਗੀ ਜੀਓ ਉਹਦੇ ਵਿੱਚ ਕਦੀ ਤੁਹਾਡਾ ਜਿਹੜਾ ਇੰਪਲਾਇਰ ਹੈ ਕੰਪਲੇਂਟ ਨਾ ਕਰੇ, ਤੁਸੀਂ ਕੋਈ ਕੰਮ ਨੂੰ ਛੋਟਾ ਨਾ ਸਮਝੋ। ਗੋਡ ਬਲੈਸ ਯੂ। ਮੇਰਾ ਫੋਨ ਨੰਬਰ ਹੈ 9872468540। ਕਾਲਜ ਦਾ ਨਾਮ ਹੈ ਬਾਬਾ ਦੀਪ ਸਿੰਘ ਇੰਡੋ ਅਮੈਰੀਕਨ ਇੰਸਟੀਚਿਊਟ, ਝੇਲ ਸਰੰਦ ਰੋਡ, ਪਟਿਆਲਾ, ਕਮਲ ਕਲੋਨੀ, ਨੀਅਰ ਵੇਰਕਾ ਐਂਡ HP ਪੈਟਰੋਲ ਪੰਪ।